ਸਟੰਟਮੈਨ ਹੈਪੀ ਮਾਲਾ ਤੇ ਪਰਚਾ ਦਰਜ ਹੋਇਆ ਹੈ। ਜੀ ਹਾਂ, ਤੁਸੀਂ ਇਸ ਸਟੰਟਮੈਨ ਦਾ ਨਾਮ ਅੱਗੇ ਵੀ ਖਬਰਾਂ ਦੇ ਵਿੱਚ, ਗਾਣਿਆਂ ਦੇ ਵਿੱਚ ਜ਼ਰੂਰ ਸੁਣਿਆ ਹੋਵੇਗਾ। ਕਈ ਵਾਰ ਸਟੰਟ ਕਰ ਚੁੱਕਾ ਹੈ ਇਹ ਸਟੰਟਮੈਨ। ਇਹ ਟਰੈਕਟਰ ਨੂੰ ਮੂਹਰਿਓਂ ਦੀ ਚੱਕ ਦਿੰਦਾ ਹੈ ਅਤੇ ਟਰੈਕਟਰ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਸਟੰਟ ਕਰਦਾ ਹੈ। ਇਸ ਦੇ ਨਾਲ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਫਿਰ ਵੀ ਇਹ ਨਹੀਂ ਮੰਨਿਆ। ਡੀਸੀ ਦੇ ਵੱਲੋਂ ਇਲਾਕੇ ਦੇ ਵਿੱਚ ਹੁਕਮ ਜਾਰੀ ਕੀਤੇ ਗਏ ਸੀ ਕਿ ਕੋਈ ਵੀ ਸ਼ਖਸ ਕਿਸੇ ਵੀ ਵਹੀਕਲ ਦੇ ਉੱਤੇ ਸਟੰਟ ਨਹੀਂ ਕਰੇਗਾ। ਤਾਂ ਇਸ ਸ਼ਖਸ ਨੇ, ਇਸ ਹੈਪੀ ਮਾਲਾ ਨੇ ਇੱਕ ਮੇਲੇ ਦੇ ਵਿੱਚ ਸਟੰਟ ਕੀਤਾ ਟਰੈਕਟਰ ਦੇ ਉੱਤੇ। ਤਸਵੀਰ ਤੁਸੀਂ ਦੇਖ ਹੀ ਸਕਦੇ ਹੋ, ਅਤੇ ਪਿੱਛੇ ਗਾਣਾ ਲਾਇਆ ਕਮਲ ਗਰੇਵਾਲ ਦਾ ਬੈਨ, ਜਿਸ ਨੂੰ ਲੈ ਕੇ ਹੁਣ ਇਸ 'ਤੇ ਪਰਜਾ ਦਰਜ ਹੋਇਆ ਹੈ। ਦੱਸ ਦਈਏ ਕਿ 11 ਦਸੰਬਰ ਨੂੰ ਪਿੰਡ ਪੱਲੀ ਉੱਚੀ ਦੇ ਵਿੱਚ ਇੱਕ ਮੇਲਾ ਲੱਗਿਆ ਸੀ, ਜਿਸ ਦੇ ਵਿੱਚ ਹੈਪੀ ਮਾਲਾ ਨੇ ਸਟੰਟ ਕੀਤਾ ਅਤੇ ਹੁਣ ਇਸ 'ਤੇ ਪਰਚਾ ਦਰਜ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਧਾਰਾ 188-279 ਮੋਟਰ ਵਹੀਕਲ ਐਕਟ ਦੀ ਧਾਰਾ ਲਾਉਂਦੇ ਹੋਏ ਇਸ 'ਤੇ ਮਾਮਲਾ ਦਰਜ ਕੀਤਾ ਗਿਆ ਹੈ। FIR ਨੰਬਰ 120 ਦਰਜ ਕੀਤੀ ਗਈ ਹੈ। ਤਾਂ ਜ਼ਿਲ੍ਹੇ ਦੇ DC ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ ਕਿ ਕੋਈ ਵੀ ਸ਼ਖਸ ਸਟੰਟ ਨਹੀਂ ਕਰੇਗਾ, ਪਰ ਇਸਨੇ ਅਵਹੇਲਨਾ ਕੀਤੀ, ਇਸਨੇ ਉਲੰਘਣਾ ਕੀਤੀ ਇਹਨਾਂ ਹੁਕਮਾਂ ਦੀ, ਜਿਸ ਕਰਕੇ ਹੁਣ ਇਸ 'ਤੇ ਪਰਚਾ ਦਰਜ ਹੋ ਗਿਆ ਹੈ। ਤੁਸੀਂ ਇਸ ਸਟੰਟਮੈਨ ਨੂੰ ਅਕਸਰ ਹੀ ਗਾਣਿਆਂ ਦੇ ਵਿੱਚ ਆਪਣੀਆਂ ਮੋਬਾਈਲ ਦੇ ਸਕਰੀਨਾਂ ਉੱਤੇ, ਰੀਲਾਂ ਦੇ ਵਿੱਚ, ਫੇਸਬੁੱਕ 'ਤੇ ਛਾਇਆ ਹੋਇਆ ਹੈ ਸਟੰਟਮੈਨ। ਤਾਂ ਹੁਣ ਇਸ 'ਤੇ ਪਰਚਾ ਦਰਜ ਹੋ ਗਿਆ ਹੈ। ਇਸਨੇ ਇੱਕ ਮੇਲੇ ਦੇ ਵਿੱਚ ਸਟੰਟ ਕੀਤਾ ਅਤੇ ਉਸਦੀ ਵੀਡੀਓ ਸੋਸ਼ਲ ਮੀਡੀਆ 'ਤੇ ਸ਼ੇਅਰ ਕਰ ਦਿੱਤੀ। ਬਸ ਫਿਰ ਕੀ ਸੀ ਕਿ ਪੁਲਿਸ ਦੇ ਵੱਲੋਂ ਇਸ 'ਤੇ ਹੁਣ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਹ ਕੀ ਮਸਲਾ ਕੀ ਹੈ ਜੀ? ਸਰ, ਸਾਨੂੰ ਇਤਲਾਹ ਮਿਲੀ ਸੀ, ਮੁਗਲ ਖਾਸ ਨੇ ਇਤਲਾਹ ਦਿੱਤੀ ਕਿ ਮਿਤੀ 11/12/2023 ਨੂੰ ਪਿੰਡ ਉੱਚੀ ਪੱਲੀ ਵਿਖੇ ਗਗਨਪਾਲ ਸਿੰਘ ਉਰਫ ਹੈਪੀ ਮਾਲਾ, ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ, ਇਹਨੇ ਆਪਣੇ ਟਰੈਕਟਰ ਨਾਲ ਸਰਕਾਰ DC ਸਾਹਿਬ ਵੱਲੋਂ ਰੋਕ ਲਗਾਈ ਹੋਈ, ਜਿਹੜੇ ਟਰੈਕਟਰ ਨੂੰ ਉੱਤੇ ਚੱਕ ਕੇ ਅਤੇ ਸਟੰਟ ਕੀਤਾ ਸੀ, ਅਤੇ ਇਹਦੇ ਖਿਲਾਫ਼ ਜਿਹੜਾ ਪਰਚਾ ਦਰਜ ਕੀਤਾ ਸੀ। ਕੀ ਮਾਮਲਾ ਦਰਜ ਹੋਇਆ? ਮਾਮਲਾ ਇਹਦੇ ਖਿਲਾਫ਼ 100 ਇਹਨੇ DC ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ, ਅਤੇ ਦੂਜਾ ਜਿਹੜਾ ਉਹਨੂੰ ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ, ਅਤੇ 188-279 IPC ਅਤੇ 184 MB ਐਕਟ ਤਹਿਤ ਇਹਦੇ ਖਿਲਾਫ਼ ਪਰਚਾ ਦਰਜ ਕੀਤਾ। ਨਾਲੇ ਇੱਕ ਮਾਮਲਾ ਔਰ ਦਰਜ ਕੀਤਾ ਗਿਆ ਕਮਲ ਗਰੇਵਾਲ, ਇਹ ਕੀ ਮਸਲਾ ਹੈ? ਇਹ ਸਰ ਕਮਲ ਗਰੇਵਾਲ ਦਾ ਇੱਕ ਗਾਣਾ ਆ, ਜਿਨ੍ਹਾਂ ਕੰਮਾਂ 'ਤੇ ਸਰਕਾਰ ਦਾ ਬੈਨ ਆ, ਜੱਟ ਉਹਨਾਂ ਦਾ ਫੈਨ ਆ, ਇਹ ਜਿਹੜਾ ਸਟੇਟਸ 'ਤੇ ਗਾਣਾ ਲਾਇਆ ਸੀ, ਅਤੇ ਉਹ ਵੀ ਜਿਹੜਾ ਇਹਦੇ ਖਿਲਾਫ਼ ਵੀ 188 ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ, ਜੋ ਬਈ ਸਰਕਾਰ ਵੱਲੋਂ ਇਹਦੇ ਗਾਣੇ 'ਤੇ ਬੈਨ ਲਾਇਆ ਹੋਇਆ, ਅਤੇ ਇਸ ਕਰਕੇ ਉਹਦੇ ਖਿਲਾਫ਼ 188 IPC ਤਹਿਤ ਪਰਚਾ ਦਰਜ ਕੀਤਾ ਗਿਆ। ਸ਼ਿਕਾਇਤ ਕਰਤਾ ਵੀ ਇਹ ਦੋਨੋਂ ਮਾਮਲੇ 'ਚ ਕੋਈ? ਇਹ ਇਤਲਾਹ ਮਿਲੀ ਸੀ ਸਾਨੂੰ ਮਗਰ ਖਾਸ ਵੱਲੋਂ, ਅਤੇ ਇਹ ਜਿਹੜਾ ਉਹਦੇ 'ਤੇ ਪਾਇਆ ਸੀ, ਸਟੇਟਸ 'ਤੇ ਪਾਇਆ ਹੋਇਆ ਸੀ ਉਹਨੇ, ਇਹ ਵੀ 188 ਮਾਮਲਾ ਦਰਜ ਹੈ? 188 ਤਹਿਤ, ਹਾਂਜੀ। ਦੋ ਮਾਮਲੇ ਦਰਜ ਕੀਤੇ ਗਏ? ਹਾਂਜੀ ਸਰ। ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗਾ ਇਹਨਾਂ ਨੂੰ? ਅਗਲੀ ਸਰ ਇਹਦੇ ਵਿੱਚ ਇਹਨਾਂ ਨੂੰ ਨੋਟਿਸ ਦੇ ਕੇ ਅਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਜੀ। ਜਮਾਨਤ ਕਰਾਉਣਗੇ ਫਿਰ? ਹਾਂਜੀ ਸਰ।